ਚਿੱਟਾ ਇਨਸਾਨ ਨੂੰ ਮਜਬੂਰ ਕਰ ਦਿੰਦਾ ਹੈ ਹਰ ਉਸ ਕੰਮ ਲਈ ਜਿਸ ਨਾਲ ਉਸਨੂੰ ਚਿੱਟਾ ਮਿਲੇ। ਇਹ ਖਬਰ ਵੀ ਚਿੱਟੇ ਨਾਲ ਜੁੜੀਆਂ ਕਾਲੀਆਂ ਕਰਤੂਤਾਂ ਦੇ ਨਾਲ ਜੁੜੀ ਹੈ। ਇਹ ਖਬਰ ਉਸ ਭੈਣ ਭਰਾ ਦੀ ਹੈ ਜੋ ਕੁੜੀਆਂ ਨੂੰ ਚਿੱਟੇ ਦੀ ਲੱਤ ਲਾ ਕੇ ਪਹਿਲੇ ਨਚਾਉਂਦੇ ਸਨ ਅਤੇ ਫਿਰ ਧੰਦਾ ਕਰਵਾਉਂਦੇ ਸਨ। ਇੱਕ ਵਾਰ ਚਿੱਟੇ ਦੀ ਲੱਤ ਲੱਗ ਗਈ ਤਾਂ ਉਸਨੂੰ ਪੂਰਾ ਕਰਨ ਵਾਸਤੇ ਕੋਈ ਨਾ ਕੋਈ ਗਲਤ ਕੰਮ ਕਰਨਾ ਹੀ ਪੈਂਦਾ ਹੈ। ਪੁਲਿਸ ਹਿਰਾਸਤ ਵਿੱਚ ਦਿਖ ਰਹੇ ਇਸ ਸ਼ਖਸ ਦਾ ਨਾਮ ਹਨੀ ਹੈ। ਹਨੀ ਆਪਣੀਆਂ ਕਰਤੂਤਾਂ ਕਰਕੇ ਦੋ ਕੁੜੀਆਂ ਦੀ ਮੌਤ ਦੀ ਵਜ੍ਹਾ ਬਣ ਗਿਆ। ਹਨੀ ਦੀ ਭੈਣ ਆਰਕੈਸਟਰਾ ਚਲਾਉਣ ਦਾ ਕੰਮ ਕਰਦੀ ਸੀ। ਆਰਕੈਸਟਰਾ 'ਚ ਨੱਚਣ ਵਾਸਤੇ ਉਸ ਕੋਲ ਜੋ ਕੁੜੀਆਂ ਆਉਂਦੀਆਂ ਸਨ ਉਸ ਨੂੰ ਹਨੀ ਨਸ਼ੇ ਦਾ ਚਸਕਾ ਲਾ ਦਿੰਦਾ ਸੀ। ਚਿੱਟੇ ਦਾ ਐਸਾ ਚਸਕਾ ਜਿਸ ਨੂੰ ਪੂਰਾ ਕਰਨ ਲਈ ਕੋਈ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ। ਇਸੇ ਗੱਲ ਦਾ ਫਾਇਦਾ ਚੱਕਣ ਵਾਸਤੇ ਇਸ ਸ਼ਖਸ ਨੇ ਕੁੜੀਆਂ ਨੂੰ ਨਸ਼ਾ ਲਵਾਉਣਾ ਸ਼ੁਰੂ ਕਰ ਦਿੱਤਾ। ਨਸ਼ਾ ਦੇ ਕੇ ਪਹਿਲਾਂ ਕੁੜੀਆਂ ਨਚਵਾਉਣਾ ਅਤੇ ਬਾਅਦ ਵਿੱਚ ਉਹਨਾਂ ਕੋਲੋਂ ਧੰਦਾ ਕਰਵਾਉਣਾ, ਇਹ ਕੰਮ ਸੀ ਇਸ ਸ਼ਖਸ ਦਾ। ਇਹਨਾਂ ਦੋਨਾਂ ਭੈਣ ਭਰਾਵਾਂ ਦੀਆਂ ਕਾਲੀਆਂ ਕਰਤੂਤਾਂ ਨੇ ਦੋ ਕੁੜੀਆਂ ਨੂੰ ਮੌਤ ਦੇ ਮੂੰਹ 'ਚ ਪਾ ਦਿੱਤਾ। ਨਸ਼ੇ ਦੀ ਲੱਤ ਦੇ ਚੱਕਰ ਵਿੱਚ ਇਹਨਾਂ ਕੁੜੀਆਂ ਨੂੰ ਨਾ ਸਿਰਫ ਨੱਚਣਾ ਪੈ ਰਿਹਾ ਸੀ ਬਲਕਿ ਆਪਣਾ ਜਿਸਮ ਵੀ ਵੇਚਣਾ ਪੈ ਰਿਹਾ ਸੀ। ਇਸ ਦੇ ਬਾਵਜੂਦ ਉਹਨਾਂ ਨੂੰ ਪੈਸੇ ਪੂਰੇ ਨਹੀਂ ਸੀ ਦਿੱਤੇ ਜਾਂਦੇ। ਨਸ਼ੇ ਦੀ ਲੱਤ ਵਿੱਚ ਮਜਬੂਰ ਹੋਈਆਂ ਦੋਨੋਂ ਕੁੜੀਆਂ ਜਾਂਦੇ ਜਾਂਦੇ ਇੱਕ ਚੰਗਾ ਕੰਮ ਜ਼ਰੂਰ ਕਰ ਗਈਆਂ। ਇਹਨਾਂ ਦੋਨਾਂ ਕੁੜੀਆਂ ਨੇ ਸੂਸਾਈਡ ਨੋਟ ਦੇ ਜ਼ਰੀਏ ਭੈਣ ਭਰਾਵਾਂ ਦੀ ਪੋਲ ਖੋਲ੍ਹ ਦਿੱਤੀ। ਪੁਲਿਸ ਨੇ ਭਰਾ ਨੂੰ ਗ੍ਰਿਫਤਾਰ ਕੀਤਾ ਅਤੇ ਕਈ ਚੌਂਕਾਉਣ ਵਾਲੇ ਤੱਥ ਸਾਹਮਣੇ ਆਏ। ਆਪ ਹੀ ਸੁਣੋ। ਰੇਖਾ ਨਾਂ ਦੀ ਜਿਹੜੀ ਲੜਕੀਆਂ ਸੀਗੀਆਂ 19 ਸਾਲ ਦੀਆਂ, ਉਹਨਾਂ ਨੇ ਸੂਸਾਈਡ ਕਮਿਟ ਕਰ ਲਿਆ ਸੀ। ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਉਸ ਦੇ ਜਿਹੜਾ ਉਹਦਾ ਹੈਂਡ ਆਪਣੇ ਉਹਦਾ ਰੁੱਕਾ ਲਿਖਿਆ ਮਿਲਿਆ ਸੀ, ਉਹਦੇ ਵਿੱਚ ਉਹਨਾਂ ਨੇ ਦੋ ਦੋਸ਼ੀਆਂ ਨੂੰ ਆਪਣੇ ਜ਼ਿੰਮੇਵਾਰ ਠਹਿਰਾਇਆ ਸੀ ਆਪਣੀ ਮੌਤ ਦੇ ਲਈ, ਜਿਹਦੇ ਵਿੱਚ ਸਰਬਜੀਤ ਕੌਰ ਉਰਫ ਸ਼ੈਲੀ ਉਰਫ ਕੋਮਲ ਅਤੇ ਦੂਸਰਾ ਦੋਸ਼ੀ ਸੀ ਉਹਦਾ ਭਰਾ ਹਰਦੀਪ ਸਿੰਘ ਇਰੇਸ ਹਨੀ। ਇਹਨਾਂ ਦੋਹਾਂ ਦੋਸ਼ੀਆਂ ਦੇ ਵਿੱਚੋਂ ਅਸੀਂ ਹਰਦੀਪ ਸਿੰਘ ਉਰਫ ਹਨੀ ਨੂੰ ਪੁਲਿਸ ਨੇ ਕਾਬੂ ਕਰ ਲਿਆ ਸੀ ਅਤੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਮੁਕੱਦਮੇ ਦੇ ਵਿੱਚ। ਹੁਣ ਇਹ ਪੁਲਿਸ ਰਿਮਾਂਡ 'ਤੇ ਆ ਸਾਡੇ, ਔਰ ਇਹਨੇ ਪੁੱਛਗਿੱਛ 'ਤੇ ਮੰਨਿਆ ਕਿ ਇਹ ਐਕਚੁਅਲੀ ਜਿਹੜੀਆਂ ਦੋਨੋਂ ਨਾਬਾਲਗ ਉਹ ਲੜਕੀਆਂ ਸੀਗੀਆਂ ਉਹ ਐਜ਼ ਔਰਕੈਸਟਰਾ ਇਹਦੀ ਭੈਣ ਦੇ ਕੋਲ ਆਈਆਂ ਸੀਗੀਆਂ, ਪਰ ਹੌਲੀ ਹੌਲੀ ਔਰਕੈਸਟਰਾ ਤੋਂ ਇਲਾਵਾ ਉਹ ਹੌਲੀ ਹੌਲੀ ਉਹਨਾਂ ਨੂੰ ਨਸ਼ੇ ਦੇ ਉੱਤੇ ਲਗਾ ਕੇ ਉਸ ਦੇ ਕੋਲੋਂ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਦੇ ਤੌਰ 'ਤੇ ਵੀ ਉਹਨਾਂ ਨੂੰ ਵਰਤਦੇ ਰਹੇ। ਜੋ ਇਹਨਾਂ ਦੀ ਪੁੱਛਗਿੱਛ ਤੋਂ ਵਜ੍ਹਾ ਰੰਜਿਸ਼ ਇਹੀ ਆਈ ਹੈ ਵੀ ਵੈਸੇ ਉਹ ਹਨੀ ਸੀਗਾ, ਇਹ ਬਕਾਇਦਾ ਉਹਨੂੰ ਚਿੱਟਾ ਲੈ ਕੇ ਆਉਂਦਾ ਸੀਗਾ ਜਾਂ ਉਹਨੂੰ ਇੰਜੈਕਸ਼ਨ ਵਗੈਰਾ ਜਿਹੜਾ ਨਸ਼ੇ ਦੀ ਚੀਜ਼ ਜਿਹੜੀ ਸਪਲਾਈ ਕਰਦਾ ਸੀ ਜਾਂ ਦਿੰਦਾ ਸੀ ਉਹ ਇਹ ਹਨੀ ਦਾ ਕੰਮ ਸੀਗਾ। ਜੀ ਜੀ ਹਾਂ ਬਿਲਕੁਲ, ਉਹਨਾਂ ਨੇ ਇਹੀ ਕਿਹਾ ਨਾ ਵੀ ਸਾਨੂੰ ਇਹ ਜਿਸਮਾਨੀ ਸ਼ੋਸ਼ਣ ਕਰ ਰਹੇ ਸੀ ਸਾਡਾ। ਅਗਰ ਦੇਖੋ ਅਸੀਂ ਤਾਂ ਸਿਰਫ ਇਹਦੇ ਕੋਲ ਤਾਂ ਇੰਨਾ ਕੁ ਪਤਾ ਲੱਗਾ, ਪਰ ਜਦੋਂ ਤੱਕ ਇਹਦੀ ਸਿਸਟਰ ਜਿਹੜੀ ਕੋਮਲ ਹੈਗੀ ਉਹਨਾਂ 'ਚ ਜਿੰਨਾ ਚਿਰ ਗ੍ਰਿਫਤ ਗ੍ਰਿਫਤ 'ਚ ਨਹੀਂ ਆਉਂਦੀ ਉਹ ਅਸਲ ਪੁੱਛਗਿੱਛ ਤਾਂ ਉਹਦੇ ਕੋਲੋਂ ਹੀ ਕੀਤੀ ਜਾ ਰਹੀ। ਬੇਸਿਕਲੀ ਔਰਕੈਸਟਰਾ ਦੇ ਤੌਰ 'ਤੇ ਇਹ ਮਤਲਬ ਉਹ ਕੋਮਲ ਦੇ ਨਾਲ ਜਾਣ ਪਛਾਣ ਹੋਈ ਸੀ ਉਹਨਾਂ ਦੀ। ਤੁਸੀਂ ਸੁਣੀਆਂ ਇਸ ਸ਼ਖਸ ਦੀਆਂ ਕਾਲੀਆਂ ਕਰਤੂਤਾਂ। ਬੇਸ਼ੱਕ ਪੁਲਿਸ ਨੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਜੇਕਰ ਸਮੇਂ ਰਹਿੰਦੇ ਪੰਜਾਬ ਨੂੰ ਚਿੱਟੇ ਦੇ ਦੰਸ਼ ਤੋਂ ਬਚਾਇਆ ਜਾਂਦਾ ਤਾਂ ਇਹ ਦੋਨੋਂ ਕੁੜੀਆਂ ਸ਼ਾਇਦ ਅੱਜ ਜ਼ਿੰਦਾ ਹੁੰਦੀਆਂ। ਦੈਨਿਕ ਮੇਲ ਪੰਜਾਬੀ ਟੀਵੀ ਦੀ ਰਿਪੋਰਟ।